ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਜੱਸੀਜ਼ ਕਿਚਨ ਦੇ ਉੱਤੇ। ਅੱਜ ਜੋ ਆਪਾਂ ਬਣਾਉਣ ਜਾ ਰਹੇ ਹਾਂ ਉਹ ਇੱਕ ਪ੍ਰੋਬਲਮ ਹੁੰਦੀ ਆਪਾਂ ਨੂੰ ਸਰਦੀ ਦੀ, ਉਸਦੇ ਇਲਾਜ ਦੇ ਲਈ ਬੇਸਣ ਦਾ ਸੀਰਾ। ਇਸ ਦੇ ਲਈ ਜਿਹੜੀ ਆਪਾਂ ਨੂੰ ਸਮੱਗਰੀ ਚਾਹੀਦੀ ਆ ਦੋਸਤੋ, ਉਹ ਚਾਹੀਦੀ ਆ ਆਪਾਂ ਨੂੰ ਬੇਸਣ ਚਾਹੀਦਾ 2 ਚਮਚ ਚਾਹੀਦੇ ਨੇ ਆਪਾਂ ਨੂੰ। ਬੇਸਣ ਜਿਹੜਾ ਹੈਗਾ ਤੁਸੀਂ ਦੋਸਤੋ ਤੁਹਾਡੇ ਕੋਲ ਬਰੀਕ ਹੋਵੇ, ਮੋਟਾ ਹੋਵੇ, ਕੋਈ ਵੀ ਹੋਵੇ ਉਹ ਚੱਲ ਜਾਏਗਾ, ਠੀਕ ਹੈ। ਤੁਸੀਂ 2 ਚਮਚ ਜਿਹੜੇ ਹੈਗੇ ਨੇ ਉਸਦੇ ਤੁਸੀਂ ਲੈ ਲੈਣੇ ਨੇ। ਅਤੇ ਜਿਹੜੀ ਆਪਣੀ ਸਮੱਗਰੀ ਹੈਗੀ ਆ ਆਪਾਂ ਲੈ ਰਹੇ ਹਾਂ, ਇਹ ਸਿਰਫ ਮੈਂ ਲੱਤੀ ਆ 2 ਪਰਸਨ ਨੂੰ ਸਰਵ ਕਰਨ ਦੇ ਲਈ। ਅਗਰ ਤੁਸੀਂ ਇੱਕ ਜਣੇ ਲਈ ਬਣਾਉਣੀ ਆ ਤਾਂ ਇਸ ਦੀ ਮਾਤਰਾ ਜਿਹੜੀ ਹੈਗੀ ਆ ਤੁਸੀਂ ਉਹ ਵਧਾ ਸਕਦੇ ਹੋ। ਇਹ ਸਾਰੀ ਜਿਹੜੀ ਮਾਤਰਾ ਹੈਗੀ ਆ ਮੈਂ 2 ਪਰਸਨ ਦੇ ਲਈ ਲੈ ਰਹੀ ਹਾਂ। ਨੈਕਸਟ ਜਿਹੜਾ ਹੈਗਾ ਹੈ ਆਪਣੇ ਕੋਲ ਉਹ ਹੈਗਾ ਹੈ ਬਦਾਮ। ਬਦਾਮ ਦੀਆਂ ਆਪਾਂ ਨੇ ਕੀ ਕਰਨਾ ਨੇ 8 ਗਿਰੀਆਂ ਲੈ ਲੈਣੀਆਂ ਨੇ, ਇਸ ਤੋਂ ਵੱਧ ਨਹੀਂ। 2 ਜਿਹੜੇ ਆਪਾਂ ਨੇ ਗਾਰਨਿਸ਼ ਦੇ ਲਈ ਰੱਖ ਲੈਣੇ ਨੇ। ਅਤੇ ਇਸ ਤੋਂ ਨੈਕਸਟ ਚਾਹੀਦਾ ਹੈ ਆਪਾਂ ਨੂੰ ਹਲਦੀ ਚਾਹੀਦੀ ਆ 2-3 ਚੁਟਕੀਆਂ, ਅਤੇ 2-3 ਚੁਟਕੀਆਂ ਆਪਾਂ ਨੂੰ ਚਾਹੀਦੇ ਜਿਹੜੇ ਕਾਲੀ ਮਿਰਚ। ਜਿਹੜੀ ਕਾਲੀ ਮਿਰਚ ਹੈਗੀ ਆ ਉਹਨੂੰ ਆਪਾਂ ਨੇ ਉਸੇ ਟਾਈਮ ਹੀ ਕੁੱਟਣਾ ਹੈ। ਅਤੇ ਇਸ ਨੂੰ ਮਿਠਾਸ ਦੇ ਲਈ ਆਪਾਂ ਨੂੰ ਚਾਹੀਦਾ ਇਸ ਦੇ ਵਿੱਚ ਸ਼ੱਕਰ ਦੇ ਮੈਂ ਉਰੇ ਦੋਸਤੋ 3 ਚਮਚ ਲੈ ਰਹੀ ਹਾਂ। ਅਤੇ ਤੁਸੀਂ ਅਗਰ ਘੱਟ ਖਾਂਦੇ ਹੋ ਤਾਂ ਤੁਸੀਂ ਇਹਦੀ ਮਾਤਰਾ ਜਿਹੜੀ ਹੈਗੀ ਆ ਘੱਟ ਕਰ ਦਿਓ। ਅਗਰ ਤੁਹਾਨੂੰ ਲੱਗਦਾ ਵੀ ਹਾਂ ਇਹਦੇ ਵਿੱਚ ਜਿਹੜਾ ਮਿੱਠਾ ਹੈਗਾ ਮੈਨੂੰ ਹੋਰ ਚਾਹੀਦਾ ਤਾਂ ਤੁਸੀਂ ਇਸ ਦੀ ਮਾਤਰਾ ਜਿਹੜੀ ਹੈਗੀ ਆ ਉਹ ਵਧਾ ਵੀ ਸਕਦੇ ਹੋ। ਅਤੇ ਬੇਸਣ ਨੂੰ ਭੁੰਨਣ ਦੇ ਲਈ ਆਪਾਂ ਨੂੰ ਚਾਹੀਦਾ ਏ ਦੇਸੀ ਘਿਓ। ਜਿਹੜਾ ਦੇਸੀ ਘਿਓ ਹੈਗਾ ਹੈ ਦੋਸਤੋ, ਇਸ ਦੀ ਜਿਹੜੀ ਮਾਤਰਾ ਹੈਗੀ ਆਪਾਂ ਭੁੰਨਣ ਦੇ ਸਮੇਂ ਦੇਖਾਂਗੇ ਵੀ ਆਪਾਂ ਨੂੰ ਜਿਹੜੀ ਕਿੰਨੀ ਮਾਤਰਾ ਚਾਹੀਦੀ ਆ। ਅਤੇ ਪਾਣੀ ਆਪਾਂ ਨੂੰ ਚਾਹੀਦਾ ਏ ਬੇਸਣ ਦੇ ਵਿੱਚ, ਅਤੇ ਉਹ ਮੈਂ ਦੱਸਾਂਗੀ ਤੁਹਾਨੂੰ ਆਪਾਂ ਨੂੰ ਪਾਣੀ ਜਿਹੜਾ ਹੈਗਾ ਉਹ ਕਿਸ ਟਾਈਮ ਅਤੇ ਕਦੋਂ ਚਾਹੀਦਾ। ਅਤੇ ਤੁਸੀਂ ਆਪਣੇ ਕੋਲ 1 ਗਲਾਸ ਜਿਹੜਾ ਹੈਗਾ ਪੂਰਾ ਭਰ ਕੇ ਆਪਣਾ ਪਾਣੀ ਦਾ ਰੱਖ ਲੈਣਾ ਹੈ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਰੈਸਪੀ ਬਣਾਉਣੀ ਗੋਈ ਦੀ। ਅਤੇ ਜਿਹੜਾ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਹੈ, ਜਿਹੜਾ ਆਪਣਾ ਘਿਓ ਹੈਗਾ ਦੇਸੀ ਘਿਓ, ਠੀਕ ਹੈ, ਉਹਦੇ ਲਈ ਆਪਾਂ ਜਿਹੜੇ ਹੈਗੇ ਨੇ 2 ਚਮਚ ਜਿਹੜੇ ਹੈਗੇ ਨੇ ਉਹ ਬੇਸਣ ਦੇ ਲਈ ਪਾ ਲੈਣੇ ਨੇ। ਮੈਂ 2 ਚਮਚ ਜਿਹੜੇ ਹੈਗੇ ਨੇ ਬੇਸਣ ਦੇ ਲਏ ਨੇ, ਅਤੇ 2 ਚਮਚ ਹੀ ਉਰੇ ਮੈਂ ਘਿਓ ਦੇ ਲੈ ਰਹੀ ਹਾਂ। ਤੁਸੀਂ ਵੀ ਐਵੇਂ ਕਰਨਾ, ਅਗਰ ਤੁਸੀਂ 1 ਪਰਸਨ ਦੇ ਲਈ ਬਣਾ ਰਹੇ ਹੋ ਤਾਂ 1 ਚਮਚ ਲੈਣਾ ਹੈ, ਅਤੇ ਅਗਰ ਤੁਸੀਂ 2 ਪਰਸਨ ਲਈ ਬਣਾ ਰਹੇ ਹੋ ਤਾਂ ਉਰੇ ਤੁਸੀਂ 2 ਚਮਚ ਲੈਣੇ ਨੇ। ਇਸ ਤੋਂ ਵੱਧ ਜਿਹੜੀ ਹੈਗੀ ਇਹਦੀ ਮਾਤਰਾ ਜਿਹੜੀ ਹੈਗੀ ਤੁਸੀਂ ਇਹ ਵਧਾਉਣੀ ਘਟਾਉਣੀ ਨਹੀਂ ਹੈਗੀ। ਜਿਵੇਂ ਵੀ ਮੈਂ ਤੁਹਾਨੂੰ ਦੱਸੀ ਆ ਉਸ ਮਾਤਰਾ ਦੇ ਵਿੱਚ ਹੀ ਤੁਸੀਂ ਇਹ ਜਿਹੜੀ ਰੇਸ਼ੋ ਲੈਣੀ ਆ ਸਾਰੀ ਸਮੱਗਰੀ ਦੀ, ਠੀਕ ਹੈ ਦੋਸਤੋ। ਹੁਣ ਆਪਾਂ ਨੇ ਇਹਦੇ ਵਿੱਚ ਕੀ ਆ ਬੇਸਣ ਪਾਤਾ ਹੈ। ਜਿਹੜਾ ਆਪਣਾ ਘਿਓ ਹੈਗਾ ਸੀ ਉਹ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ, ਉਹਦੇ ਵਿੱਚ ਆਪਾਂ ਨੇ ਬੇਸਣ ਪਾਤਾ ਹੈ। ਅਤੇ ਬੇਸਣ ਨੂੰ ਜਿਹੜਾ ਹੈਗਾ ਆਪਾਂ ਨੇ ਘਿਓ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਨੂੰ ਮਿਲਾ ਲੈਣਾ ਹੈ। ਬੇਸਣ ਦੋਸਤੋ ਆਪਾਂ ਨੇ ਚਲਾਈ ਜਾਣਾ ਹੈ, ਇਸ ਨੂੰ ਚਲਾਉਣ ਤੋਂ ਹਟਣਾ ਨਹੀਂ ਹੈਗਾ। ਅਤੇ ਅਗਰ ਇਹ ਆਪਣਾ ਨੀਚੇ ਨਹੀਂ ਲੱਗਣਾ ਚਾਹੀਦਾ ਹੈਗਾ ਜਿਹੜਾ ਬੇਸਣ ਹੈਗਾ ਚਲੋ ਇੱਧਰ ਆਪਾਂ ਜਿਹੜਾ ਹੈਗਾ ਬੇਸਣ ਭੁੰਨ ਰਹੇ ਹਾਂ। ਆਪਾਂ ਦੂਸਰੀ ਸਾਈਡ ਜਿਹੜਾ ਹੈਗਾ ਆਪਣਾ ਗੈਸ ਲਾ ਕੇ ਆਪਣਾ ਜਿਹੜਾ 1 ਗਲਾਸ ਆਪਾਂ ਨੇ ਪਾਣੀ ਦਾ ਲਿਆ ਸੀ ਉਹਨੂੰ ਆਪਾਂ ਨੇ ਗਰਮ ਹੋਣ ਦੇ ਲਈ ਰੱਖ ਲੈਣਾ ਹੈ। ਅਤੇ ਇਸ ਦਾ ਜਿਹੜਾ ਫਲੇਮ ਹੈਗਾ ਉਹ ਤੁਸੀਂ ਫੁੱਲ ਰੱਖਣਾ ਹੈ। ਅਤੇ ਜਿਹੜਾ ਬੇਸਣ ਜਦੋਂ ਆਪਾਂ ਭੁੰਨਣਾ ਹੈ ਤਾਂ ਉਹਦਾ ਜਿਹੜਾ ਫਲੇਮ ਹੈਗਾ ਉਹ ਆਪਾਂ ਨੇ ਸਲੋ ਰੱਖਣਾ ਹੈ। ਅਤੇ ਇੱਧਰ ਆਪਾਂ ਨੇ ਪਾਣੀ ਉਬਾਲਣ ਦੇ ਲਈ ਰੱਖ ਦਿੱਤਾ ਹੈ, ਅਤੇ ਦੂਸਰੀ ਸਾਈਡ ਹੁਣ ਜਿਹੜਾ ਹੈਗਾ ਆਪਣਾ ਜਿਹੜਾ ਬੇਸਣ ਹੈਗਾ ਉਹ ਭੁੰਨਿਆ ਜਾ ਰਿਹਾ ਹੈ। ਦੇਖੋ ਦੋਸਤੋ, ਜਦੋਂ ਤੱਕ ਆਪਾਂ ਉੱਧਰ ਪਾਣੀ ਰੱਖ ਕੇ ਆਏ ਹਾਂ ਜਿਹੜਾ ਆਪਣਾ ਬੇਸਣ ਦਾ ਰੰਗ ਜਿਹੜਾ ਹੈਗਾ ਉਹ ਨਾ ਥੋੜ੍ਹਾ ਚੇਂਜ ਹੋਣ ਲੱਗ ਗਿਆ ਹੈ। ਅਤੇ ਪਹਿਲਾਂ ਜਦੋਂ ਆਪਾਂ ਨੇ ਬੇਸਣ ਪਾਇਆ ਸੀ ਉਹਦਾ ਰੰਗ ਹੋਰ ਸੀ, ਜਦੋਂ ਆਪਾਂ ਸ਼ੁਰੂ ਦੇ ਵਿੱਚ ਤੁਸੀਂ ਦੇਖਿਆ ਹੋਊਗਾ। ਅਤੇ ਹੁਣ ਜਿਹੜਾ ਹੈਗਾ ਬੇਸਣ ਦਾ ਰੰਗ ਜਿਹੜਾ ਹੈਗਾ ਭੁੰਨਣ ਦੇ ਨਾਲ ਥੋੜ੍ਹਾ ਜਿਹਾ ਚੇਂਜ ਹੋ ਗਿਆ, ਬਰਾਊਨ ਸ਼ੇਡ ਆਉਣ ਲੱਗੀ ਹੈ ਇਹਦੀ ਜਿਹੜਾ ਬੇਸਣ ਹੈਗਾ ਇੱਕ ਤਰੀਕਾ ਤਾਂ ਦੋਸਤੋ ਆਪਾਂ ਨੂੰ ਪਤਾ ਲੱਗ ਗਿਆ ਵੀ ਹਾਂ ਵੀ ਇਹ ਬਰਾਊਨ ਹੋ ਚੁੱਕਿਆ ਅਤੇ ਇਹ ਬੇਸਣ ਹੈਗਾ ਭੁੰਨ ਚੁੱਕਿਆ। ਅਤੇ ਦੂਸਰਾ ਜਿਹੜਾ ਤਰੀਕਾ ਹੈਗਾ ਇਹਨੂੰ ਪਹਿਚਾਨਣ ਦਾ ਵੀ ਜਿਹੜਾ ਆਪਣਾ ਬੇਸਣ ਹੈਗਾ ਉਹ ਭੁੰਨਿਆ ਗਿਆ ਕਿ ਨਹੀਂ, ਉਹਦਾ ਦੂਸਰਾ ਤਰੀਕਾ ਨਹੀਂ ਕਹੂੰਗੀ, ਅਤੇ ਇਹ ਖੁਦ ਜਿਹੜਾ ਹੈਗਾ ਦੱਸਦਾ ਹੈ ਵੀ ਹਾਂ ਵੀ ਮੈਂ ਭੁੰਨਿਆ ਗਿਆ। ਅਤੇ ਇਹ ਨਾ ਆਪਣੀ ਖੁਸ਼ਬੂ ਜਿਹੜੀ ਹੈਗੀ ਇੱਕ ਫਰੈਗਨੈਂਸ ਜਿਹੜੀ ਹੈਗੀ ਜਦੋਂ ਇਹ ਭੁੰਨਿਆ ਜਾਂਦਾ ਹੈ ਨਾ ਪੂਰੇ ਘਰ ਦੇ ਵਿੱਚ ਇਹਦੀ ਮਹਿਕ ਐਵੇਂ ਖਿਲਰ ਜਾਂਦੀ ਆ ਨਾ, ਅਤੇ ਇੰਨੀ ਸੋਹਣੀ ਲੱਗਦੀ ਆ। ਮੈਨੂੰ ਤਾਂ ਦੋਸਤੋ ਬਹੁਤ ਸੋਹਣੀ ਲੱਗਦੀ ਹੈ ਇਹਦੀ ਜਿਹੜੀ ਮਹਿਕ ਹੈਗੀ ਚਲੋ ਹੁਣ ਆਉਂਦੇ ਆਪਾਂ ਅਗਲੇ ਆਪਣੇ ਸਮੱਗਰੀ ਵੱਲ। ਕੀ ਪਾਉਣਾ ਇਹਦੇ ਵਿੱਚ, ਮੈਂ 2-3 ਚੁਟਕੀਆਂ ਜਿਹੜੀਆਂ ਹੈਗੀਆਂ ਨੇ ਹਲਦੀ ਦੀਆਂ ਪਾਈਆਂ ਨੇ, ਅਤੇ 2-3 ਚੁਟਕੀਆਂ ਹੀ ਜਿਹੜੀਆਂ ਆਪਣਾ ਕਾਲੀ ਮਿਰਚ ਦੀਆਂ ਪਾਈਆਂ ਨੇ। ਜਿਹੜੀ ਕਾਲੀ ਮਿਰਚ ਹੈਗੀ ਦੋਸਤੋ ਉਹ ਤੁਸੀਂ ਉਸੇ ਟਾਈਮ ਹੀ ਕੁੱਟ ਕੇ ਪਾਉਣੀ ਆ, ਉਹ ਤੋਂ ਪਹਿਲਾਂ ਨਹੀਂ ਕੁੱਟਣੀ ਹੈਗੀ। ਤੁਸੀਂ ਪਹਿਲਾਂ ਮਤਲਬ ਜਦੋਂ ਸ਼ੁਰੂ ਕਰਦੇ ਹੋ ਬੇਸਣ ਭੁੰਨਣਾ ਉਹ ਤੋਂ ਪਹਿਲਾਂ ਹੀ ਤੁਸੀਂ ਇਹਨੂੰ
ਕੁੱਟ ਕੇ ਇਸ ਨੂੰ ਕਾਲੀ ਮਿਰਚ ਨੂੰ ਰੱਖ ਲੈਣਾ ਹੈ। ਇਹ ਸਾਰਾ ਸਮਾਨ ਪਾਉਣ ਤੋਂ ਬਾਅਦ ਦੋਸਤੋ ਹੁਣ ਵਾਰੀ ਆਉਂਦੀ ਆਪਣੇ ਪਾਣੀ ਦੀ। ਆਪਾਂ ਜਦੋਂ ਆਪਣਾ ਜਿਹੜਾ ਬੇਸਣ ਹੈਗਾ ਜਦੋਂ ਉਹ ਭੁੰਨਿਆ ਗਿਆ ਤਾਂ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਉਬਾਲਿਆ ਸੀ ਬਿਲਕੁਲ ਜਿਹੜਾ ਪਾਣੀ ਹੈਗਾ ਉਹ ਤੁਸੀਂ ਬਿਲਕੁਲ ਹੀ ਉਬਾਲ ਲੈਣਾ ਹੈ ਅਤੇ ਤੁਸੀਂ ਫਿਰ ਇਹਦੇ ਵਿੱਚ ਬੇਸਣ ਜਿਹੜਾ ਉਹਦੇ ਵਿੱਚ ਪਾਉਣਾ ਹੈ ਅਤੇ ਇਹਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਪਾਣੀ ਹੈਗਾ ਬੇਸਣ ਦੇ ਵਿੱਚ ਪਾਉਣਾ, ਫਿਰ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਵੀ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗੱਠਾਂ ਜਿਹੜੀਆਂ ਗੱਠਾਂ ਜਿਹੜੀਆਂ ਹੈਗੀਆਂ ਨੇ ਉਹ ਨਾ ਬਣ ਜਾਣ ਇਹਦੀਆਂ, ਠੀਕ ਹੈ। ਅਤੇ ਫਿਰ ਉਹਦੇ ਬਾਅਦ ਵਿੱਚ ਜਿਹੜਾ ਹੋਰ ਪਾਣੀ ਹੋਊਗਾ ਤੁਸੀਂ ਉਹ ਪਾ ਲੈਣਾ। ਸਾਰਾ ਪਾਣੀ ਨਹੀਂ ਪਾਉਣਾ ਹੈਗਾ, ਬਿਲਕੁਲ ਥੋੜ੍ਹਾ ਥੋੜ੍ਹਾ ਪਾਉਣਾ ਹੈ ਅਤੇ ਤੁਸੀਂ ਦੇਖਣਾ ਹੈ ਜਿਹੜੀ ਗੋਹੀ ਹੈਗੀ ਆ ਉਹਨੂੰ ਆਪਾਂ ਨੇ ਕਿੰਨਾ ਕੁ ਪਤਲਾ ਕਰਨਾ ਹੈ, ਠੀਕ ਹੈ। ਅਤੇ ਇਸ ਨੂੰ ਵੈਸੇ ਆਪਾਂ ਨੇ ਪਤਲਾ ਹੀ ਰੱਖਣਾ ਹੈ, ਇਸ ਨੂੰ ਆਪਾਂ ਨੇ ਜਿਹੜਾ ਹਲਵਾ ਹੁੰਦਾ ਉਹਦੀ ਤਰ੍ਹਾਂ ਨਹੀਂ ਬਣਾਉਣਾ ਹੈਗਾ, ਵੈਸੇ ਤਾਂ ਪਤਲਾ ਹੀ ਰੱਖਣਾ। ਜਦੋਂ ਹੁਣ ਮੈਂ ਬਣਾਇਆ ਸੀ ਉਰੇ ਤਾਂ ਮੇਰਾ ਥੋੜ੍ਹਾ ਜਿਹਾ ਜਿਹੜਾ ਪਾਣੀ ਹੈਗਾ ਸੀ ਉਹ ਬਚ ਗਿਆ ਸੀ, ਬਿਲਕੁਲ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਸਿਰਫ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ ਅਤੇ ਪਾਣੀ ਜਦੋਂ ਪਾ ਦੇਣਾ ਹੈ ਆਪਾਂ ਨੇ ਤਾਂ ਇਹਦੇ ਵਿੱਚ ਆਪਾਂ ਨੇ ਇੱਕ ਉਬਾਲ ਲੈ ਕੇ ਆਉਣਾ ਹੈ। ਅਤੇ ਹੁਣ ਦੇਖੋ ਦੋਸਤੋ ਤੁਸੀਂ ਦੇਖ ਰਹੇ ਹੋ ਜਿਹੜੇ ਇਹਦੇ ਵਿੱਚ ਬਬਲ ਜਿਹੜੇ ਆਉਣੇ ਹੈਗੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਅਤੇ ਹੁਣ ਜਿਹੜੀ ਆਪਣੀ ਇੱਕ ਇਹਨੂੰ ਉਬਾਲੀ ਸਿਰਫ ਇੱਕ ਉਬਾਲੀ ਆਊਗੀ, ਜ਼ਿਆਦਾ ਨਹੀਂ ਆਉਣੀ ਹੈਗੀ। ਅਤੇ ਸਿਰਫ ਜਦੋਂ ਉਬਾਲੀ ਆ ਗਈ ਇਹਨੂੰ ਤਾਂ ਆਪਾਂ ਨੇ ਸਮਝ ਲਓ ਤੁਸੀਂ ਜਿਹੜੀ ਆਪਣੀ ਗੋਹੀ ਹੈਗੀ ਆ ਉਹ ਬਣਨ ਨੂੰ ਤਿਆਰ ਆ। ਫਿਰ ਉਹਦੇ ਵਿੱਚ ਜਿਹੜੀ ਆਪਣੇ ਰਹਿੰਦੇ ਸਮਾਨ ਹੈਗਾ ਹੈ ਉਹ ਪਾ ਦੇਣਾ ਹੈ। ਦੇਖੋ ਦੋਸਤੋ ਹੁਣ ਜਿਹੜੀ ਇਹਦੇ 'ਚ ਉਬਾਲੀ ਹੈਗੀ ਸੀ ਉਹ ਆ ਚੁੱਕੀ ਹੈ ਅਤੇ ਇਹਨੂੰ ਆਪਾਂ ਨੇ ਲਗਾਤਾਰ ਹਿਲਾਈ ਜਾਣਾ ਹੈ, ਤੁਸੀਂ ਹਿਲਾਉਣ ਤੋਂ ਨਹੀਂ ਹਟਣਾ ਹੈਗਾ। ਇਸ ਤੋਂ ਬਾਅਦ ਦੋਸਤੋ ਆਪਾਂ ਨੇ ਜਿਹੜੀ ਗਿਰੀ ਲਈ ਸੀ ਬਦਾਮ ਦੀ, ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਆਪਾਂ ਨੇ ਤੁਸੀਂ ਆਪਣੇ ਕਿਸੇ ਵੀ ਸਟਾਈਲ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੈਗਾ ਹੈ ਉਸ ਸਟਾਈਲ ਦੇ ਵਿੱਚ ਜਿਹੜਾ ਹੈਗਾ ਹੈ ਬਦਾਮ ਦੀ ਗਿਰੀ ਨੂੰ ਜਿਹੜਾ ਹੈਗਾ ਆਪਾਂ ਨੇ ਕੱਟ ਲੈਣਾ ਅਤੇ ਇਹਦੇ ਵਿੱਚ ਪਾ ਦੇਣਾ ਹੈ। ਅਤੇ ਜਦੋਂ ਇਹਨੂੰ ਹਿਲਾ ਕੇ ਤਾਂ ਉਹਦੇ ਬਾਅਦ ਵਿੱਚੋਂ ਜਦੇ ਹੀ ਆਪਾਂ ਨੇ ਮਿਠਾਸ ਦੇ ਲਈ ਜਿਹੜੀ ਆਪਣੀ ਗੋਹੀ ਹੈਗੀ ਉਹਨੂੰ ਆਪਾਂ ਨੇ ਮਿੱਠਾ ਬਣਾਉਣਾ ਹੈ। ਮਿੱਠੇ ਦੇ ਲਈ ਮੈਂ ਉਰੇ ਲੈ ਰਹੀ ਹਾਂ 3 ਚਮਚ ਪਾ ਰਹੀ ਹਾਂ, ਕਿਉਂਕਿ ਮੈਂ ਬੇਸਣ ਦੇ 2 ਚਮਚ ਲਏ ਸੀ ਅਤੇ ਇਸ ਕਰਕੇ ਮਿੱਠੇ ਦੇ ਉਰੇ ਮੈਂ ਲੈ ਰਹੀ ਹਾਂ 3 ਚਮਚ ਲੈ ਰਹੀ ਹਾਂ, ਠੀਕ ਹੈ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਇਹਨੂੰ ਵਧਾ ਘਟਾ ਸਕਦੇ ਹੋ ਮਿੱਠੇ ਨੂੰ, ਐਂ ਕੰਪਲਸਰੀ ਨਹੀਂ ਹੈਗਾ ਵੀ 3 ਹੀ ਲੈਣੇ ਨੇ। ਤੁਸੀਂ ਜਿੰਨਾ ਤੁਹਾਨੂੰ ਮਿੱਠਾ ਪਸੰਦ ਆ ਖਾਣਾ ਤਾਂ ਤੁਸੀਂ ਓਨੇ ਜਿਹੜੇ ਹੈਗੇ ਨੇ ਚਮਚ ਲੈ ਸਕਦੇ ਹੋ, 1 ਵੀ ਕਰ ਸਕਦੇ ਹੋ, 2 ਵੀ ਕਰ ਸਕਦੇ ਹੋ, ਅਤੇ ਅਗਰ ਤੁਸੀਂ ਜ਼ਿਆਦਾ ਮਿੱਠਾ ਪਸੰਦ ਆ ਤੁਸੀਂ 4 ਵੀ ਕਰ ਸਕਦੇ ਹੋ। ਸ਼ੱਕਰ ਨੂੰ ਦੋਸਤੋ ਆਪਾਂ ਨੇ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਦੇਖੋ ਹੁਣ ਆਪਾਂ ਜਦੋਂ ਸ਼ੱਕਰ ਨੂੰ ਮਿਲਾ ਲਿਆ ਅਤੇ ਆਪਾਂ ਜਿਹੜੀ ਆਪਣੀ ਗੋਹੀ ਜਿਹੜੀ ਹੈਗੀ ਆ ਉਹ ਬਣ ਕੇ ਤਿਆਰ ਹੋ ਚੁੱਕੀ ਆ। ਉਰੇ ਦੋਸਤੋ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਜਿਹੜੀ ਆਪਣੀ ਗੋਹੀ ਦੀ ਜਿਹੜੀ ਆਪਾਂ ਨੇ ਪਤਲਾਪਣ ਕਿੰਨਾ ਕੁ ਰੱਖਣਾ ਹੈ ਆਪਾਂ ਨੇ, ਠੀਕ ਹੈ। ਅਤੇ ਇਹਨੂੰ ਆਪਾਂ ਨੇ ਹਲਵੇ ਦੀ ਤਰ੍ਹਾਂ ਜਿਹੜਾ ਹੈਗਾ ਉਹ ਹਲਵੇ ਦੀ ਤਰ੍ਹਾਂ ਨਹੀਂ ਬਣਾਉਣਾ ਹੈਗਾ, ਜਿੰਨਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੁਸੀਂ ਇੰਨਾ ਹੀ ਪਤਲਾ ਇਹਨੂੰ ਜਿਹੜੀ ਹੈਗੀ ਆ ਗੋਹੀ ਬਣਾਉਣੀ ਆ। ਨਾ ਤਾਂ ਇਸ ਤੋਂ ਪਤਲੀ ਹੋਣੀ ਚਾਹੀਦੀ ਹੈ ਅਤੇ ਨਾ ਹੀ ਹਲਵੇ ਦੀ ਤਰ੍ਹਾਂ ਹੋਣੀ ਚਾਹੀਦੀ ਆ। ਹਾਂਜੀ ਦੋਸਤੋ, ਸਰਦੀ ਜ਼ੁਕਾਮ ਕਫ ਨੂੰ ਜਿਹੜੀ ਹੈਗੀ ਆ ਦੂਰ ਭਜਾਉਣ ਲਈ ਜਿਹੜੀ ਆਪਣੀ ਰੈਮਡੀ ਹੈਗੀ ਆ ਉਹ ਤਿਆਰ ਹੋ ਚੁੱਕੀ ਆ। ਜਿਹੜੀ ਇਹ ਰੈਮਡੀ ਹੈਗੀ ਆ ਦੋਸਤੋ ਇਸ ਨੂੰ ਤੁਸੀਂ 3 ਦਿਨ ਜਿਹੜਾ ਹੈਗਾ ਰਾਤ ਦੇ ਟਾਈਮ ਤੁਸੀਂ ਖਾਣਾ ਹੈ ਇਹਨੂੰ, ਅਤੇ ਇਸ ਤੋਂ ਖਾਣ ਤੋਂ ਬਾਅਦ ਵਿੱਚ ਅਤੇ ਤੁਸੀਂ ਪਾਣੀ ਨਹੀਂ ਪੀਣਾ ਹੈਗਾ। ਅਤੇ ਇਹ ਜਿਹੜੀ ਰੈਸਪੀ ਹੈਗੀ ਆ ਇਹ ਜਿਹੜਾ ਰੈਮਡੀ ਹੈਗੀ ਆ ਇਹ ਟੈਸਟਡ ਐਂਡ ਪ੍ਰੂਫਡ ਰੈਮਡੀ ਆ ਦੋਸਤੋ, ਅਤੇ ਇਸ ਨੂੰ ਤੁਸੀਂ ਬਣਾ ਕੇ ਖਾ ਕੇ ਦੇਖਣਾ। ਵੀਡੀਓ ਨੂੰ ਦੇਖਣ ਲਈ ਧੰਨਵਾਦ ਦੋਸਤੋ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਅਤੇ ਸ਼ੇਅਰ